सब परमात्मा ही परमात्मा है। वो इस गल का सबूत है, नजर उपर टिक गई हैं, उपर टिक गई। किसी व्यक्ति दे राही कदी कदी ये उपर मस्तक ते झलकदा है, गुजड़ा लद्दम लाल मथे ही प्रगटती। ਉਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ। ਤਾਂ ਹੀ ਅਸੀਂ ਅਰਦਾਸ ਦੇ 'ਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ। ਜਿਹਨੂੰ ਵੇਖੀਏ ਤੇ ਕਿਧਰੇ ਨਜ਼ਰਾਂ ਉੱਪਰ ਉੱਠ ਜਾਣ, ਉੱਪਰ ਉੱਠ ਜਾਣ। ਹੁਣ ਦੂਜਾ ਨੁਕਤਾ ਚੇਤੇ ਰੱਖਣਾ, ਜਿਨ੍ਹਾਂ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਕਦੀ ਕਦੀ ਲੋੜ ਮਾਤਰ ਉਹ ਨਿਗਾਹਾਂ ਥੱਲੇ ਕਰ ਲੈਂਦੇ ਨੇ। ਪਦਾਰਥ ਸਿਰਫ ਉਪਜੀਵਕਾ, ਨਜ਼ਰਾਂ ਦਾ ਸੁਭਾਅ ਉੱਪਰ ਹੀ ਹੋ ਗਿਆ। ਦ੍ਰਿਸ਼ਟੀ ਦਾ ਸੁਭਾਅ ਸਿਰਫ ਉੱਪਰ ਤੱਕਣਾ ਹੀ ਹੋ ਗਿਆ। ਉਹਨਾਂ ਦੇ ਅਨੁਭਵੀ ਬਚਨ ਜਦ ਉਹ ਕਹਿੰਦੇ ਨੇ ਕਿ ਜਿਨ੍ਹਾਂ ਦੀਆਂ ਨਜ਼ਰਾਂ ਹੈ ਨਹੀਂ ਥੱਲੇ, ਬਿਲਕੁਲ ਥੱਲੇ, ਜਦ ਉਹਨਾਂ ਦੇ ਹੱਥ ਉਹ ਬਚਨ ਆ ਜਾਂਦੇ ਨੇ, ਉਹਨਾਂ ਦਾ ਅਨੁਭਵ ਉਹ ਬਸ ਕਰਮ ਕਾਂਡ ਬਣ ਕੇ ਰਹੇ। ਕਰਮ ਕਾਂਡ, ਕਰਮ ਕਾਂਡ ਜਿਹਦੇ 'ਚ ਪ੍ਰੇਮ ਨਹੀਂ ਹੈ, ਕਰਮ ਮੈਂ ਕਰ ਰਿਹਾ ਭਾਵਨਾ ਨਹੀਂ ਹੈ, ਕਰਮ ਮੈਂ ਕਰ ਰਿਹਾ ਗਿਆਨ ਨਹੀਂ ਹੈ, ਕਰਮ ਮੈਂ ਕਰ ਰਿਹਾ ਅਨੁਭਵ ਨਹੀਂ ਹੈ, ਕਰਮ ਮੈਂ ਕਰ ਰਿਹਾ ਰਸ ਨਹੀਂ ਹੈ, ਇਹਨੂੰ ਕਹਿ ਦਿੰਦੇ ਨੇ ਮੁਰਦਾ ਧਰਮ, ਲਾਸ਼। ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਝ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਇਤਨੇ ਐਸਾ ਦਿਖਾਈ ਦੇ ਰਿਹਾ ਹੈ, ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ। ਤੇ ਮੂਹੇ ਕੋ ਮੂਆ ਮਿਲੇ, ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ। ਕਥਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ। ਦੁਬਦਾ ਨਾ ਪੜੋ ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਟ ਬੋਲ ਨਾ ਮਾਨੇ, ਭੁੱਲ ਕੇ ਵੀ ਨਹੀਂ। ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਮੰਨੇ, ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ। ਤਾਂ ਫਿਰ ਕਹਿਣਾ ਪਏਗਾ ਮੁਰਦਾ ਧਰਮ। ਉਹ ਕਰਮ ਕਾਂਡ ਨੇ, ਮੁਰਦਾ ਨੇ, ਜਿਸ ਕਰਮ ਦੇ 'ਚ ਕੋਈ ਭਾਵਨਾ ਨਹੀਂ, ਕੋਈ ਸ਼ਰਧਾ ਨਹੀਂ। ਮੈਂ ਕਰਤੇ ਰਿਹਾ, ਸ਼ਰਧਾ ਨਹੀਂ ਹੈ। ਮੈਂ ਕਰਤੇ ਰਿਹਾ, ਭਰੋਸਾ ਨਹੀਂ ਹੈ। ਮੈਂ ਕਰਮ ਕਰਤੇ ਰਿਹਾ, ਪਰ ਰਸ ਵੀ ਕੋਈ ਨਹੀਂ, ਸਵਾਦ ਵੀ ਕੋਈ ਨਹੀਂ। ਮੈਂ ਕਰਮ ਕਰਤੇ ਰਿਹਾ, ਇਹਦੇ 'ਚ ਕੋਈ ਆਨੰਦ ਵੀ ਨਹੀਂ ਹੈ, ਖੇੜਾ ਵੀ ਨਹੀਂ ਹੈ। ਇਹ ਕਰਮ ਕਾਂਡ ਬਸ ਮਨੁੱਖ ਇੱਕ ਬੋਝ ਦੀ ਤਰ੍ਹਾਂ ਚੁੱਕਦਾ ਹੈ, ਜਿਵੇਂ ਲਾਸ਼ ਚੁੱਕੀ ਹੋਈ ਹੈ। ਕਿਉਂਕਿ ਇਸ ਸ਼ਬਦ ਦੇ 'ਚ ਇਹ ਖਿਆਲ ਵੀ ਹੈ। ਇਸ ਵਾਸਤੇ ਭੂਮਿਕਾ ਦੇ ਰੂਪ ਵਿੱਚ ਮੈਂ ਵਰਣਨ ਪਿਆ ਕਰਦਾ। ਕਰਮ ਕਾਂਡ ਕਿਹੜੇ ਕਰਮ? ਮੁਰਦਾ। ਤੇ ਮੁਰਦਾ ਕਰਮ ਕਿਸ ਨੂੰ ਕਹੋਗੇ? ਕਰਮ ਮੈਂ ਕਰ ਰਿਹਾ, ਮੇਰੀ ਭਾਵਨਾ ਨਹੀਂ ਹੈ ਉਹਦੇ 'ਚ, ਮੇਰੀ ਸ਼ਰਧਾ ਨਹੀਂ। ਕਰਮ ਮੈਂ ਕਰ ਰਿਹਾ, ਉਹ ਮੇਰਾ ਅਨੁਭਵ ਨਹੀਂ ਹੈ,
ਉਹਦੇ 'ਚ ਸੂਝ ਸਮਝ ਨਹੀਂ ਹੈ। ਕਰਮ ਮੈਂ ਕਰ ਰਿਹਾ, ਕੋਈ ਖੇੜਾ ਤੇ ਖੁਸ਼ੀ ਨਹੀਂ ਹੈ। ਕਰਮ ਕਾ ਜੀਵਨ ਭਰ ਕਰਦਿਆਂ ਕਰਦਿਆਂ ਫਿਰ ਇਹਨਾਂ ਮੁਰਦਿਆਂ ਕਰਮਾਂ ਦੇ ਨਾਲ ਰਹਿਣ ਦੀ ਆਦਤ ਬਣ ਜਾਂਦੀ। ਹੁਣ ਮੈਂ ਅਰਜ਼ ਕਰਾਂ, ਜਿਤਨੀਆਂ ਮਨੁੱਖ ਦੀਆਂ ਨਿਗਾਹਾਂ ਥੱਲੇ ਆਉਣਗੀਆਂ ਉਤਨਾ ਸੰਸਾਰ ਮਹਾਨ ਹੁੰਦਾ ਜਾਏਗਾ, ਰਾਜਨੈਤਿਕ ਮਹਾਨ ਹੁੰਦਾ ਜਾਏਗਾ, ਧਨਵਾਨ ਮਹਾਨ ਹੁੰਦਾ ਜਾਏਗਾ, ਕਾਰੋਬਾਰੀ ਮਹਾਨ ਹੁੰਦਾ ਜਾਏਗਾ, ਭਗਤ ਨਜ਼ਰਾਂ ਤੋਂ ਓਝਲ ਹੁੰਦਾ ਜਾਏਗਾ। ਸੰਸਾਰ ਦਾ ਭਰਮਣ ਕਰਦਿਆਂ ਹੋਇਆਂ ਮੈਂ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਦੇਖੀਆਂ ਨੇ, ਪਰ ਜਿਸ ਜਿਸ ਸ਼ਹਿਰ ਵਿੱਚ ਨੇ ਬਿਲਕੁਲ ਗੁਮਨਾਮ, ਗਲੀ ਦੇ ਬੰਦੇ ਵੀ ਨਹੀਂ ਜਾਣਦੇ ਇਹ ਰੱਬ ਨਾਲ ਜੁੜੀ ਹੋਈ। ਇਹ ਵੀ ਮੈਂ ਅਰਜ਼ ਕਰਦਾ, ਜਦ ਕਿ ਉਹ ਸਭ ਕੁਝ ਤੋਂ ਬੇਨਿਆਜ਼ ਹੋ ਕੇ ਨਜ਼ਰਾਂ ਮੁਖੜੇ ਨਾਲ ਜੋੜ ਚੁੱਕੇ। ਆਨੰਦ ਹੈ, ਰਸ ਹੈ। ਇਸ ਚੱਕਰ ਚ ਨਾ ਪੈਣਾ ਕਿ ਬ੍ਰਹਮ ਗਿਆਨੀ ਹੁੰਦੇ ਹੀ ਨਹੀਂ, ਸੰਤ ਹੁੰਦੇ ਹੀ ਨਹੀਂ। ਜਿਸ ਦਿਨ ਨਹੀਂ ਆਉਣਗੇ ਪ੍ਰਿਥਵੀ ਵੀ ਨਹੀਂ ਹੋਵੇਗੀ। ਹੈ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਹਰ ਸਮੇਂ ਭਗਤ ਹੁੰਦੇ। ਪ੍ਰਿਥਵੀ ਭਗਤਾਂ ਤੋਂ ਕਦੀ ਖਾਲੀ ਨਹੀਂ ਹੋਈ, ਪਰ ਇਹ ਭਗਤ ਇਤਨੇ ਪ੍ਰਗਟ ਕਿਉਂ ਨਹੀਂ? ਭਗਤਾਂ ਦੀ ਦ੍ਰਿਸ਼ਟੀ ਉੱਪਰ ਉੱਚੇ ਉੱਠ ਗਏ ਨੇ, ਮਨੁੱਖ ਦੀਆਂ ਨਜ਼ਰਾਂ ਥੱਲੇ ਪੈਰ ਦੇਖਦੇ। ਤੋ ਹਰ ਸ਼ਹਿਰ ਦੇ ਧਨਵਾਨ ਦਿਖਾਈ ਦਿੰਦੇ ਨੇ, ਧਨਵਾਨ ਪੂਜਨੀਕ ਨੇ। ਹਰ ਸ਼ਹਿਰ ਦੇ ਵੱਡੇ ਵਪਾਰੀ ਦਿਖਾਈ ਦਿੰਦੇ ਨੇ, ਵੱਡੇ ਵਪਾਰੀ ਪੂਜਨੀਕ ਨੇ। ਹਰ ਸ਼ਹਿਰ ਦੇ ਰਾਜਨੈਤਿਕ ਦਿਖਾਈ ਦਿੰਦੇ ਨੇ, ਰਾਜਨੈਤਿਕ ਲੋਕਾਂ ਦੀ ਪਰਿਕਰਮਾ। ਭਗਤ ਨਹੀਂ ਦਿਖਾਈ ਦਿੰਦਾ। ਅਗਰ ਕਿਸੇ ਸ਼ਹਿਰ 'ਚ ਹੈ, ਅਵਲ ਤੇ ਹੁੰਦਾ ਨਹੀਂ, ਪਰ ਹੈ ਤੇ ਗੁਮਨਾਮ, ਬਿਲਕੁਲ ਗੁਮਨਾਮ। ਮੈਂ ਇਸ ਤਰ੍ਹਾਂ ਦੀਆਂ ਮਸਤ ਰੂਹਾਂ ਜੁੜੀਆਂ ਹੋਈਆਂ ਆਤਮਾਵਾਂ ਦੇਖੀਆਂ ਨੇ। ਸਿੱਖ ਜਗਤ ਵਿੱਚ ਬਹੁਤਾਤ ਵਿੱਚ ਮੈਨੂੰ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ 'ਚ ਮੇਰਾ ਭਰਮਣ ਹੈ, ਪਰ ਮੈਂ ਹਿੰਦੂ ਜਗਤ ਵਿੱਚ ਵੀ ਦੇਖੀਆਂ। ਮੈਂ ਮੁਸਲਮਾਨਾਂ ਵਿੱਚ ਵੀ ਕੁਝ ਪ੍ਰਭੂ ਨਾਲ ਜੁੜੇ ਹੋਏ ਲੋਕ ਦੇਖੇ। ਉਹਨਾਂ ਦੀ ਵੀ ਆਪਣੀ ਇੱਕ ਅਵਸਥਾ ਬਣੀ ਹੋਈ ਹੈ, ਪਰ ਇਸ ਤਰ੍ਹਾਂ ਦੇ ਪੁਰਸ਼ ਗੁਮਨਾਮ ਨੇ, ਕੋਈ ਪੂਜਨੀਕ ਨਹੀਂ। ਗਲੀ ਦੇ ਬੰਦਿਆਂ ਨੂੰ ਵੀ ਨਹੀਂ ਪਤਾ ਇੱਕ ਜੁੜ ਚੁੱਕੇ ਹੈ। ਕਰਮ ਕਾਂਡੀ ਜੋ ਲਾਸ਼ ਚੁੱਕੀ ਫਿਰਦੇ ਨੇ, ਲਾਸ਼ਾਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਵਿੱਚ ਰਹਿਣ ਦੀ ਆਦਤ ਹੋ ਗਈ। ਜੀਵਦੇ ਜਾਗਦੇ ਬੰਦੇ ਦੇਖਣੇ ਔਖੇ। ਇਹ ਵੀ ਮੈਂ ਜੋ ਹੈ ਅਰਜ਼ ਕਰਦੇ ਹਾਂ। ਅਨੁਭਵੀ ਪੁਰਸ਼ਾਂ ਦੇ ਜਦ ਬੋਲ ਉਹਨਾਂ ਦੇ ਕੋਲ ਆ ਜਾਂਦੇ ਨੇ, ਜੋ ਅਨੁਭਵੀ ਬਹੀਨ ਨੇ, ਅਨੁਭਵ ਨਹੀਂ ਹੈ, ਸ਼ਰਧਾ ਨਹੀਂ ਹੈ, ਭਾਵਨਾ ਨਹੀਂ ਹੈ। ਉਹ ਸਾਰੇ ਬੋਲ ਕਰਮ ਕਾਂਡ ਦਾ ਰੂਪ ਧਾਰਨ ਕਰ ਜਾਂਦੇ ਨੇ। ਗੁਸਤਾਖੀ ਮਾਫ, 99% ਕਰਮ ਹਿੰਦੂ ਜਗਤ ਦੇ ਹੋਕਾ ਕਰਮ ਕਾਂਡ ਹੈ, ਕੁਛ ਵੀ ਨਹੀਂ ਹੈ। ਔਰ ਇਸ ਤਰ੍ਹਾਂ ਹੀ ਮੈਨੂੰ ਕਹਿਣ ਦੇਣਾ, ਸਿੱਖ ਜਗਤ ਵਿੱਚ ਮੈਂ ਦੇਖਦਾ ਬਹੁਤਾ ਕਰਮ ਕਾਂਡ ਹੈ, ਕੁਛ ਵੀ ਨਹੀਂ ਹੈ, ਕਰਮ ਕਾਂਡ। ਲੋਕੀ ਚਲੀਏ ਵੀ ਕੱਟਣ ਲੱਗ ਪਏ ਨੇ, 40 ਦਿਨ ਜਾਣਾ। ਮੈਂ ਤੇ ਦੇਖ ਕੇ ਹੈਰਾਨ ਹੋ ਗਿਆ। ਕੁਝ ਸ਼ਹਿਰਾਂ ਵਿੱਚ ਚਲੀਆ ਕੱਟਣਾ, ਗੁਰਦੁਆਰੇ ਜਾਣਾ 40 ਦਿਨ। ਮੈਂ ਕਿਹਾ ਪਹਿਲੇ ਦੱਸੋ, ਰੋਟੀ 40 ਦਿਨ ਖਾਓਗੇ, ਅੱਗੇ ਨਹੀਂ ਖਾਓਗੇ? ਪਾਣੀ 40 ਦਿਨ ਪੀਓਗੇ, ਅੱਗੇ ਨਹੀਂ ਪੀਓਗੇ? ਪਾਣੀ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਪੀਣਾ ਹੈ। ਇਹ ਭੋਜਨ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਖਾਣਾ ਹੈ। ਇਹ ਅਜੇ ਭਜਨ ਤੁਹਾਡਾ ਜੀਵਨ ਨਹੀਂ ਬਣਿਆ, ਸਿਰਫ 40 ਦਿਨ ਕਰਨਾ ਹੈ, ਅੱਗੋਂ ਨਹੀਂ ਕਰਨਾ। ਇਹ ਤੇ ਇਸ ਗੱਲ ਦਾ ਸਬੂਤ ਹੈ। ਕਰਮ ਕਾਂਡ ਮੁਰਦੇ ਦੇ ਹੱਥ, ਕੋਈ ਰਸ ਨਹੀਂ, ਕੋਈ ਖੇੜਾ ਤੇ ਖੁਸ਼ੀ ਨਹੀਂ।
ਮਹਾਰਾਜ ਕਹਿੰਦੇ ਨੇ ਨਜ਼ਰਾਂ ਕਿਧਰੇ ਇੱਕ ਛਿਨ ਵਾਸਤੇ ਉੱਪਰ ਉੱਠ ਜਾਣ, ਇੱਕ ਛਿਨ, ਸਾਰੀਆਂ ਸਮੱਸਿਆਵਾਂ ਮਿਟ ਜਾਂਦੀਆਂ। ਸਮੱਸਿਆਵਾਂ ਤੇ ਥੱਲੇ ਨੇ, ਨਜ਼ਰਾਂ ਉੱਪਰ ਉੱਠ ਗਈਆਂ, ਗੱਲ ਖਤਮ। ਦੁੱਖ ਤੇ ਸਾਰੇ ਥੱਲੇ ਨੇ, ਸਮੱਸਿਆਵਾਂ ਸਾਰੀਆਂ ਹੀ ਥੱਲੇ ਨੇ, ਕਲੇਸ਼ ਸਾਰੇ ਹੀ ਥੱਲੇ ਪਏ ਨੇ, ਪਾਪ ਸਾਰੇ ਹੀ ਥੱਲੇ ਪਏ ਨੇ। ਪਾਪਾਂ ਦੇ ਇਤਨੀ ਪਹੁੰਚ ਹੀ ਨਹੀਂ ਕਿ ਬੁਲੰਦੀਆਂ ਨੂੰ ਛੂ ਸਕਣ। ਤੇ ਜਦ ਨਜ਼ਰਾਂ ਹੀ ਉੱਪਰ ਟੁੱਟ ਗਈਆਂ, ਰਹਿ ਗਏ। ਮਹਾਰਾਜ ਦੀ ਇਹ ਪੰਕਤੀ ਬੜੀ ਕੀਮਤੀ। ਨ ਸਵੰਝੋ ਕਿਲ ਵੇਖੋ ਕਰਤਾ ਘਰ ਆਇਆ। ਭੱਜ ਜਾਓ ਐ ਪਾਪੋ, ਅੱਜ ਤੱਕ ਤੁਸੀਂ ਸਿੰਘਾਸਣ ਮੇਰਾ ਮਲਿਆ ਹੋਇਆ ਸੀ, ਨਿਕਲ ਜਾਓ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨ ਸਵੰਝੋ ਕਿਲ ਵੇਖੋ ਕਰਤਾ ਘਰ ਆਇਆ। ਭਾਈ ਸਾਹਿਬ ਭਾਈ ਨੰਦ ਲਾਲ ਦੇ ਬਚਨ ਮੈਨੂੰ ਪੜਨ ਨੂੰ ਮਿਲੇ, ਮੈਂ ਹੈਰਾਨ ਹੋਇਆ। ਬੜਾ ਕ੍ਰਾਂਤੀਕਾਰੀ ਬਚਨ ਹੈ ਉਹਨਾਂ ਦਾ। ਕਹਿੰਦੇ ਅਗਰ ਗਮ ਲਸ਼ਕਰ ਅੰਗੇਜ਼, ਐ ਗਮ ਤੂੰ ਕੱਲਾ ਨਹੀਂ, ਪੂਰਾ ਲਸ਼ਕਰ ਲੈ ਕੇ ਮੇਰੇ ਤੇ ਆ। ਵੈਸੇ ਵੀ ਵਿਚਾਰਕ ਇਹ ਕਹਿੰਦੇ ਨੇ ਦੁੱਖ ਕਦੀ ਕੱਲਾ ਨਹੀਂ ਆਉਂਦਾ, ਆਪਣੇ ਨਾਲ ਬਹੁਤ ਸਾਰੇ ਦੁੱਖਾਂ ਨੂੰ ਲੈ ਕੇ ਆਉਂਦਾ ਹੈ। ਬਰਤਰੀ ਵੀ ਕਹਿੰਦੇ ਨੇ ਦੁੱਖ ਮਾਂਝ ਦੁੱਖ ਹੋਰ, ਲਾਭ ਹੋਤ ਸਾਂਝ ਭੋਰ, ਲੰਡ ਜੋਰ ਜੋਰ ਕਰ ਫੇਰੇ ਚੱਲ ਕਰੇ। ਇੱਕ ਦੁੱਖ ਦੇ ਚ ਹੋਰ ਦੁੱਖ ਆਉਂਦਾ, ਉਸ ਦੁੱਖ ਦੇ ਚ ਹੋਰ ਦੁੱਖ ਆਉਂਦਾ, ਉਸ ਦੁੱਖ ਦੇ ਚ ਹੋਰ ਦੁੱਖ ਆਉਂਦਾ। ਇੰਝ ਦੁੱਖਾਂ ਦੀ ਲੰਬੀ ਲਾਈਨ ਲੱਗੀ। ਦੁੱਖ ਕੱਲਾ ਨਹੀਂ ਆਉਂਦਾ, ਕਤਈ ਕੱਲਾ ਨਹੀਂ ਆਉਂਦਾ। ਦੁੱਖ ਹਮੇਸ਼ਾ ਲੰਬੀ ਲਾਈਨ ਲਸ਼ਕਰ ਬਣਾ ਕੇ ਆਉਂਦਾ ਹੈ। ਸੁੱਖ ਕੱਲਾ ਆਉਂਦਾ ਹੈ, ਪਰਮਾਤਮਾ ਕੱਲਾ ਆਉਂਦਾ, ਉਹਦਾ ਕੱਲਾ ਹੋਣਾ ਹੀ ਬਥੇਰਾ, ਉਹਦਾ ਕੱਲਾ ਹੋਣਾ ਹੀ ਕਾਫੀ ਹੈ। ਦੁੱਖ ਕੱਲਾ ਨਹੀਂ ਆਉਂਦਾ। ਚਲੋ ਇਸ ਦੇ ਉੱਤੇ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਵੀ ਦੇ ਦਿਆਂ, ਪ੍ਰਭੂ ਨਾ ਕਰੇ। ਐਕਸੀਡੈਂਟ ਹੋ ਗਿਆ ਕਿਸੇ ਦਾ, ਇੱਕ ਲੱਤ ਟੁੱਟ ਗਈ ਹੈ, ਇੱਕ ਲੱਤ ਟੁੱਟ ਗਈ ਹੈ। ਹੁਣ ਕੋਈ ਉਸ ਨੂੰ ਆਖੇ ਕੋਈ ਗੱਲ ਨਹੀਂ, ਇੱਕ ਲੱਤ ਹੀ ਟੁੱਟ ਗਈ ਹੈ, ਇੱਕ ਦੁੱਖ। ਇਹ ਇੱਕ ਦੁੱਖ ਹਜ਼ਾਰਾਂ ਦੁੱਖ ਆਪਣੇ ਪਿੱਛੇ ਲਈ ਖੜਾ ਹੈ। ਇੱਕੋ ਹੀ ਘਟਨਾ, ਇੱਕੋ ਹੀ ਦੁਖਦ ਘਟਨਾ ਰੋਜ਼ ਰੋਜ਼ ਦੀ ਦੁਖਦ ਘਟਨਾਵਾਂ ਦੀ ਕਤਾਰ ਲਈ ਬੈਠੇ, ਔਰ ਜੀਵਨ ਭਰ ਗਮ ਕਤਈ ਕੱਲਾ ਨਹੀਂ, ਦੁੱਖ ਕਤਈ ਕੱਲਾ ਨਹੀਂ ਆਉਂਦਾ। ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਲੰਬੀ ਲਾਈਨ, ਕਤਾਰ ਆਉਂਦੀ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਅਗਰ ਗਮ ਲਸ਼ਕਰ ਅੰਗੇਜ਼, ਐ ਗਮ ਤੂੰ ਪੂਰਾ ਲਸ਼ਕਰ ਬਣਾ ਕੇ ਮੇਰੇ ਤੇ ਆ, ਮੇਰੇ ਤੇ ਚੜਾਈ ਕਰ। ਅਗਰ ਗਮ ਲਸ਼ਕਰ ਅੰਗੇਜ਼ ਕਿ ਖੂਨੇ ਆਸ਼ਿਕਾਂ ਰੇਜ਼, ਮੈਂ ਰੱਬ ਦੇ ਪ੍ਰੇਮੀ ਦਾ ਖੂਨ ਕਰੇ, ਮੈਨੂੰ ਟੁਕੜੇ ਟੁਕੜੇ ਕਰਨਾ ਚਾਹੇ, ਮੈਨੂੰ ਜ਼ੋਬ ਕੋਬ ਕਰਨਾ ਚਾਹੇ, ਤੂੰ ਮੈਨੂੰ ਮਾਰਨਾ ਚਾਹੇ, ਮੇਰੇ ਟੁਕੜੇ ਟੁਕੜੇ ਕਰਨਾ ਚਾਹੇ, ਮੇਰਾ ਖੂਨ ਕਰਨਾ ਚਾਹੇ। ਅਗਰ ਗਮ ਲਸ਼ਕਰ ਅੰਗੇਜ਼ ਕਿ ਖੂਨੇ ਆਸ਼ਿਕਾਂ ਰੇਜ਼, ਮਨੋ ਸਾਖੀ ਬਹਿਮ ਸਾਜ਼ਮ ਬ ਬੁਨਿਆਦਸ਼ बर अंदाज है। जितने चिर तक मेरा साखी, जितने चिर तक मेरा माल, जितने चिर तक प्रभु दी याद मेरे कोल है, ए गम मैं सारियां दियां जड़ां पुट के रख दे। व बुनियादश बर अंदाज, बुनियाद मैं सारियां दियां बुनियादां ही पुट के रख, मैं सारियां दियां जड़ां ही पुट के रख दे। इतनी हिम्मत नाल कह रहे। गम की आउंदा है, गम दी की हिम्मत है, दुख दी की हिम्मत है। इस अवस्था नूं धन गुरु अर्जन देव जी महाराज ने इस पंक्ति च बयान किया है, दुख नहीं सब सुख ही है रे, सब कुछ सुख है, सब कुछ सुख है ही नहीं।
दुख नाही सब सुख ही है रे, हार नहीं सब जेते, कोई हार नहीं है, जेते जेते, जय ही जय है, जेते जेते, कोई दुख नहीं है, सुख ही सुख है, कोई गम नहीं है, आनंद ही आनंद है। इसी अवस्था का इंज कह लो, इसी पंक्ति का टीका कर रहे ने नंद लाल। अगर गम लश्कर रंगे जद के खूने आशिकां रेजद, मनोसा की बहमसा जम्बा बुनिया दशबर अंदाजिम। ऐ गमो ऐ दुखो, मैं सारियां दियां जड़ां ही पुट के रख दिया। जितने चिर तक प्यारे दी याद मेरे को, जितने चिर तक वो प्यारा मेरे हृदय च बैठा है, मैं सारियां दियां जड़ां ही पुट के रख दिया। इन्ना हौसला। कई दफा जब देखते हैं कबीर निर्धन भी है ते जात करके लोकी शूदर कहने न जुलाहा है, बिरादरी करके रहिंदा भी एक टुटी फुटी चौपड़ी दे छे, कोई लंबा चौड़ियां बावां भी कोई नहीं भरा, और लंबा चौड़ा कुटुंब भी कोई नहीं। सारे बनारस दे विद्वानां नाल पंडितां नाल टक्कर लैंदा, मत्था मारदा। लाला दौलत राय लिखते ने धन गुरु गोबिंद सिंह जी महाराज बारे। चलो सामने आ गई ये गल तो मैं अर्ज कर दिया। ये लाला दौलत राय ने लिखी है। किताब का नाम है सुआने उमरी गुरु गोबिंद सिंह। लाहौर दे छपी सी, उथों दे एक प्रेस ने छापी सी उदों 1906 दे। मैं गालबन 42-43 दे जद प्राइमरी स्कूल दे ची अजे पढ़दा सी, पढ़ी सी मैं उसनों बाद दे दिल्ली दे कुछ सजना ने यतन करके छपवाया। ओदी फिर भूमिका लिखी सी मिलाप अखबार दे एडिटर रणबीर ने ते दास ने लिखी सी। मैनू कहन लगे इसकी भूमिका लिख दे। मैं क्या लाला दौलत राय ने जिहड़ी भूमिका लिख दी अपनी किताब दी, और लिखण की लोड़ नहीं। पता है लाला दौलत राय ने की लिखे है? मैं थोड़े सामने रखा। कहंदा उर्दू विच लिखिया, मैं तुहानू पंजाबी दे सुणाना। ईश्वर दी जद सारी शक्ति इकट्ठी होई, ईश्वर दी जद सारी सियाणप इकट्ठी होई, ईश्वर दा जद सारा सुआपण इकट्ठा होया, ਉਹ जद सारा एक मिक होया, उस तो जिहड़ा वजूद बनिया उसे दा नां है धन गुरु गोबिंद सिंह। वो इंज कहंदा है ये प्रभु दी शक्ति दा, परमात्मा दे सुआपण दा, ओदी कला दी शिखरता है जो झलकदी है धन गुरु गोबिंद सिंह। ये ते हुण भूमिका च लिखदा है। फिर 800 सफ़ियां दी किताब दे वो इसका खुलासा करता है। कहंदा मैं जद रामायण दी जंग का अध्ययन करता, उस सारी जंग, उस सारे खून खराबे दे कारण मैनू 2 इस्त्रियां दिखाई देंदियां, एक स्वरूप नखा, एक सीता। और इस सारे खून खराबे की शुरुआत हुई लक्ष्मण तो। लक्ष्मण ने स्वरूप नखा दी नक कट दी। स्वरूप नखा तो मुराद ओदी नक बड़ी खूबसूरत सी। उन्हां दिनां च नाम रखे जाते सन, कोई शरीरक गुण देख के, कोई मानसिक गुण देख के, इस तरह नाम रखे जाते सन। नैन नक्श उसदे खूबसूरत, रावण दी भैण सी, राजे दी भैण सी, नक खूबसूरत सी। उन्हां दिनां दी प्रथा सी स्वयंवर, खुद वर चुनना है। लक्ष्मण नू पसंद कर लिया, चुन लिया, कह दिता मैं थोड़ा चुनाव कर लिया।
ਤੇ ਵਰਮਾਲਾ ਪਹਿਨਾਉਣ ਲੱਗੇ। ਉਹਨਾਂ ਦਿਨਾਂ 'ਚ ਵਿਆਹ ਸਵੰਬਰ, ਇਹ ਜਿਹਨੂੰ ਵਰ ਚੁਣਿਆ ਉਹਦੇ ਗਲ ਦੇ 'ਚ ਮਾਲਾ ਪਹਿਨਾ, ਗੱਲ ਖਤਮ। ਮਾਲਾ ਪਹਿਨਾਉਣ ਲੱਗੀ ਹੈ, ਲਕਸ਼ਮਣ ਨੇ ਇਨਕਾਰ ਕਰ ਦਿੱਤਾ, ਨਹੀਂ ਮੈਂ ਬਨਵਾਸ ਦੇ ਚਾਂ ਔਰ ਮੈਂ ਤਾਂ ਜ਼ਿੰਦਗੀ ਵਿਆਹ ਨਹੀਂ ਕਰਾਂ। लंबी चौड़ी गाथा है, मुख्तसर में अर्ज करा। जब उसने बार बार इल्तिजा की थी तो लक्ष्मण ने कह दिता, जिस नक ते तैनू बड़ा माण है, जिस सुअपण ते तैनू बड़ा माण है, नक कट दिती। जिस जगह ते कटी उत्थे अज एक शहर वसिया है ते शहर दा नाम भी है नक, नाशिक। नाशिक नक नू कहंदे, नासका नक महाराष्ट्र दे शहर का ना ही नक है। पंजाबी च असीं नक कह देंगे, उर्दू च नाक कहते हैं, मराठी संस्कृत दे च नासका कह देंगे। नासिक पंचवटी उत्थे ही है, गोदावरी उत्थे ही वगदी है। और गजब दी गल है, उत्थे स्वरूप नखा दा मंदिर भी है। मैं तो देख के हैरान होया, लोकी पूजदे भी ने, मथा भी टेकते, मंदिर है, स्वरूप नखा दा मंदिर है। भाई हद हो गई, जिस दे कारण इतनी वड्डी जंग हुई ओदा मंदिर भी है। दिन भर लोकी आउंदे ने, मथा टेकते, माया चढ़ाते। लेटी हुई उत्थे सुती हुई स्वरूप नखा, लंबी मूर्ति है, नक कट्टी हुई, नासिक। आखिर एक राजे दी भैन सी ते एशिया दा माहौल ऐसा है, मनुख किसी दी भी तोहीन हो सकता है, बर्दाश्त कर लवे अगर जिगरे वाला है। भैन दी तोहीन बर्दाश्त नहीं करता, भैन दी गाल बर्दाश्त नहीं करता, रावण भी नहीं कर सके। इस एशिया दा माहौल। उन्हें आख्या कोई गल नहीं, तेरी नक कट्टी है, मैं बदले च हुण राम दी नक कट्टां। किसी दी पत्नी चुक के लियाणी, अगले दी नक ही कटनी, और कुछ नहीं। वो बदले च पत्नी चुक के लिया। इब्तिदा होई लक्ष्मण दी तरफ, शुरुआत हुई लक्ष्मण दी तरफों। विचारक लोग स्वरूप नखा नूं कसूरवार नहीं मनते। स्वयंवर की प्रथा से उन्होंने दिनों बच्चियां अपना वर आप चुनदियां सन, स्वयं वर खुद चुनदियां सन, ये प्रथा सी, ये कोई एतराज नहीं। समय अनुसार बाद विच इस ते बंदिश लानी पई। जज्बे दे तहत, भावुकता दे तहत बच्चियां वर ते चुन लैंदियां सन, पर अक्सर गलत चुन लैंदियां सन, या भावुकता जद ठंडी हो जाती सी, रिश्ते निभदे नहीं सन, बच्चे रुलदे सन। विद्वानां ने, धार्मिक ऋषि मुनिया ने इस प्रथा नूं बंद कर दिता, और इत्थे तक बंद किया कि जिहड़ी बच्ची स्वयं वर चुनेगी उन्होंने कलंक नहीं मनिया जाए, उन्होंने दागी मनिया जाए। इस प्रथा दे उत्ते इतनी रोक लाई, इतनी बंदिश लाई। तो स्वरूप नखा ते बेकसूर है और सीता भी बेकसूर है, इंज कह ले, दोवें बेकसूर ने। दोहां नूं दुख भोगना पे, एक दी नक कटी गई, एक नूं रावण चुक के ले गए। लाला दौलत राय कहंदे ने, इन्हां दो इस्त्रियां नूं एक पासे कर दईए, ये जंग हो ही नहीं सकती सी, ये युद्ध नहीं हो सकता सी। पढ़ लेना है किताब, अजकल इहदा पंजाबी अनुवाद भी हो गया है, ते उहदा नां रख दिता ने महाबली गुरु गोबिंद सिंह। 60 साल तक कहंदे ने किसी लेखक की किताब नूं कोई छाप नहीं सकता उसकी इजाजत तो बिना, पर चूंकि हुण समा हो गया 1906 दे उन्होंने छपवाई सी लाला दौलत राय ने, ते हुण काफ़ी समा हो गया है, तो कानून के हिसाब नाल छापी जा सकती। दूसरा यह भी अर्ज करा, लाला दौलत राय कौन से? ये आर्या समाज का प्रचारक से।
ਕਰਦਾ ਤਿਆਰੀਆ ਸਮਾਜ ਦਾ ਪ੍ਰਚਾਰ ਸੀ। ਕਿਧਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਪੜ੍ਹ ਬੈਠਾ ਤੇ ਦਸਮ ਗ੍ਰੰਥ ਪੜ੍ਹ ਬੈਠਾ, ਇਤਨਾ ਪ੍ਰਭਾਵਿਤ ਹੋ ਗਿਆ, ਉਹਨੇ ਫਿਰ ਇਹ ਕਿਤਾਬ ਲਿਖੀ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਜਿਹਦੀ ਭੂਮਿਕਤਾ ਨੇ ਮੈਨੂੰ ਇਤਨਾ ਪ੍ਰਭਾਵਿਤ ਕੀਤਾ ਬਈ ਸਾਰੀ ਪੜ੍ਹਨੀ ਹੈ। ਭੂਮਿਕਾ ਚੋਂ ਲਿਖਦਾ ਹੈ ਈਸ਼ਵਰ ਦਾ ਸਾਰਾ ਸੁਆਪਣ, ਈਸ਼ਵਰ ਦੀ ਸਾਰੀ ਸਿਆਣਪ, ਈਸ਼ਵਰ ਦੀ ਸਾਰੀ ਸ਼ਕਤੀ ਜਦ ਇਕੱਠੀ ਹੋਈ, ਉਸ ਤੋਂ ਜਿਹੜਾ ਮੁਜੱਸਮਾ ਬਣਿਆ, ਉਸ ਮੁਜੱਸਮੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ।